ਟਾਇਰਾਂ ਤੇ ਚੱਲਦਾ ਇੱਕ ਟਰੈਕਟਰ ਨਜ਼ਰ ਆਇਆ ਕਿਉਂਕਿ ਇਸ ਦੀ ਟਰਾਲੀ ਬਹੁਤ ਜ਼ਿਆਦਾ ਓਵਰਲੋਡਡ ਸੀ ਜਿਸ ਕਾਰਨ ਟਰੈਕਟਰ ਭਾਰ ਚੱਲ ਨਹੀਂ ਰਿਹਾ ਸੀ ਜਿਸ ਕਾਰਨ ਇਸ ਦੇ ਦੋਵੇਂ ਟਾਇਰ ਉੱਪਰ ਨੂੰ ਉੱਠ ਗਏ ਅਤੇ ਰਾਹਗੀਰਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ। ਤਸਵੀਰਾਂ ਇਹ ਸਾਹਮਣੇ ਆਈਆਂ ਨੇ ਬਠਿੰਡਾ ਤੋਂ ਜਿੱਥੇ ਸੜਕ ਤੇ ਚੱਲਦੇ ਇਸ ਟਰੈਕਟਰ ਟਰਾਲੀ ਦੀ ਵੀਡੀਓ ਸਾਹਮਣੇ ਆਈ ਹੈ ਜੋ ਲੋਕਾਂ ਨੇ ਬਣਾਈ ਹੈ। ਹਾਲਾਂਕਿ ਕਾਫੀ ਵਾਰ ਅਸੀਂ ਵੇਖਦੇ ਹਾਂ ਕਿ ਓਵਰਲੋਡਡ ਵਾਹਨਾਂ ਦੇ ਕਾਰਨ ਕਈ ਹਾਦਸੇ ਵਾਪਰ ਜਾਂਦੇ ਨੇ ਅਤੇ ਹੁਣ ਇਸ ਗੱਲ ਦੀ ਗਵਾਹੀ ਭਰਦੀ ਇਹ ਵੀਡੀਓ ਸਾਹਮਣੇ ਆਈ ਹੈ ਬਠਿੰਡਾ ਤੋਂ ਜਿੱਥੇ ਟਰੈਕਟਰ ਟਰਾਲੀ ਇੰਨਾ ਜ਼ਿਆਦਾ ਓਵਰਲੋਡਡ ਹੁੰਦਾ ਹੈ ਕਿ ਟਰੈਕਟਰ ਦੇ ਦੋਵੇਂ ਟਾਇਰ ਥੱਲੇ ਨਹੀਂ ਲੱਗ ਰਹੇ ਹੁੰਦੇ ਅਤੇ ਰਸਤੇ ਦੇ ਵਿੱਚ ਜਾਂਦੇ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਲਈ ਗਈ। ਪਰ ਹੁਣ ਇਹ ਤਸਵੀਰਾਂ ਵੇਖ ਕੇ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਵਾਹਨਾਂ ਨੂੰ ਓਵਰਲੋਡਡ ਕਰਨ ਦੀ ਪਰਮਿਸ਼ਨ ਆਖਰ ਦਿੰਦਾ ਕੌਣ ਹੈ। ਉੱਥੇ ਦੂਜੇ ਪਾਸੇ ਟ੍ਰੈਫਿਕ ਪੁਲਿਸ ਤੇ ਵੀ ਕਈ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਜਦੋਂ ਟ੍ਰੈਫਿਕ ਪੁਲਿਸ ਇਹਨਾਂ ਵਹੀਕਲਸ ਨੂੰ ਦੇਖਦੀ ਹੈ ਤਾਂ ਇਹਨਾਂ ਖਿਲਾਫ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਕਿਉਂਕਿ ਇਹ ਓਵਰਲੋਡਡ ਵਾਹਨ ਕਈ ਹਾਦਸਿਆਂ ਦਾ ਕਾਰਨ ਬਣ ਜਾਂਦੇ ਨੇ। ਉੱਥੇ ਜਦੋਂ ਪੁਲਿਸ ਪ੍ਰਸ਼ਾਸਨ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਟਰੈਕਟਰ ਚਾਲਕ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਹ ਤਸਵੀਰਾਂ ਬਠਿੰਡਾ ਤੋਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਸੜਕ ਅਤੇ ਫਲਾਈਓਵਰ ਤੇ ਇਹ ਟਰੈਕਟਰ ਚੱਲਦਾ ਨਜ਼ਰ ਆਉਂਦਾ ਹੈ ਜਿਸ ਦੀ ਟਰਾਲੀ ਪੂਰੀ ਤਰ੍ਹਾਂ ਓਵਰਲੋਡਡ ਹੁੰਦੀ ਹੈ ਅਤੇ ਟਰੈਕਟਰ ਦੇ ਦੋਵੇਂ ਟਾਇਰ ਉੱਪਰ ਨੂੰ ਉੱਠੇ ਹੁੰਦੇ ਨੇ ਜ਼ਮੀਨ ਤੇ ਨਹੀਂ ਲੱਗ ਰਹੇ। ਫਿਲਹਾਲ ਤੁਸੀਂ ਇਹ ਵੀਡੀਓ ਵੇਖਣ ਤੋਂ ਬਾਅਦ ਕੀ ਕਹਿਣਾ ਚਾਹੋਗੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਇੰਸਪੈਕਟਰ ਮਨਜੀਤ ਸਿੰਘ ਇੰਚਾਰਜ ਟ੍ਰੈਫਿਕ ਬਠਿੰਡਾ ਸਿਟੀ ਟ੍ਰੈਫਿਕ ਬਠਿੰਡਾ। ਮੈਂ ਜਸਟ ਹੁਣੇ ਪਰਸੋਂ ਹੀ ਜੁਆਇਨ ਕੀਤਾ ਜਾਂ ਓਵਰਲੋਡ ਸੰਬੰਧੀ ਤੁਸੀਂ ਧਿਆਨ 'ਚ ਲਿਆਂਦਾ ਇਹਨਾਂ ਦੇ ਖਿਲਾਫ ਜੋ ਵੀ ਟਰਾਲੀਆਂ ਜਾਂ ਹੋਰ ਆਟੋ ਰਿਕਸ਼ਾ ਵਗੈਰਾ ਓਵਰਲੋਡ ਚੱਲਦੇ ਇਹਨਾਂ ਦੇ ਖਿਲਾਫ ਸਖ਼ਤ ਕਾਰਵਾਈ ਕੀਤੀ ਜਾਊਗੀ ਅਤੇ ਜਿਹੜਾ ਰੋਂਗ ਪਾਰਕਿੰਗ ਹੈ ਆਟੋ ਵਗੈਰਾ ਰੁਕਦੇ ਆ ਬੱਸ ਸਟੈਂਡ 'ਤੇ ਕੋਈ ਸ਼ਿਕਾਇਤ ਹੈ ਇਹਨਾਂ ਨੂੰ ਜਲਦੀ ਜਲਦੀ ਹੱਲ ਕੀਤਾ ਜਾਊਗਾ ਅਤੇ ਜਿਹੜਾ ਹਰ ਟ੍ਰੈਫਿਕ ਬਿਲਕੁਲ ਸਮੂਥਲੀ ਕਲੀਅਰ ਰੱਖਿਆ ਜਾਊਗਾ। ਸਰ ਇੱਕ ਸਪੈਸ਼ਲ ਲੱਗਦੀ ਹੈ ਸਪੈਸ਼ਲ ਟਰੈਕਟਰ ਟਰਾਲੀਆਂ ਲਈ ਕਾਫੀ ਜਿਹੜਾ ਮਾਤਰਾ ਦੇ ਵਿੱਚ ਬੋਰੀਆਂ ਲੱਗ ਲੈਂਦੀਆਂ ਉਸ ਤੋਂ ਬਾਅਦ ਬੜੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਵੀ ਟਰੈਕਟਰ ਕੋਲ ਵੀ ਕਰਨਾ ਤਾਂ ਉਹਨਾਂ ਉੱਤੇ ਕਿਸ ਤਰ੍ਹਾਂ ਕਰਦੇ ਐਜ਼ ਪਰ ਲਾ ਜੋ ਵੀ ਉਹਨਾਂ ਦੇ ਖਿਲਾਫ ਸਖ਼ਤ ਸਖ਼ਤ ਕਾਰਵਾਈ ਹੋਈ ਕਰਾਂਗੇ ਜਿਹਨਾਂ ਨੂੰ ਬਿਲਕੁਲ ਓਵਰਲੋਡ ਬਰਦਾਸ਼ਤ ਨਹੀਂ ਕੀਤਾ ਜਾਊਗਾ ਬਿਲਕੁਲ ਰੋਕਾਂਗੇ ਇਹਨਾਂ ਨੂੰ। ਸਾਰਾ ਪ੍ਰੋਪਰ ਚੈੱਕ ਕਰਕੇ ਡਾਕੂਮੈਂਟ ਵਗੈਰਾ ਜੋ ਵੀ ਘਾਟ ਹੋਈ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।